ਰਾਜ ਕੇ ਖਾ ਰਹੇ ਰੋਟੀ ਹਰ ਟਾਈਮ ਆ ਜਾਂਦੀ ਹੈ, ਭੁੱਖ ਲੱਗੀ ਹੈ, ਭੁੱਖ ਲੱਗੀ ਹੈ। ਬੋਟੀਆਂ ਵਿਚੇਲਣੀ ਹੁਣ ਬੋਟੀਆਂ ਤਾਂ ਰਾਸਤੇ ਪਵਾਈਆਂ। ਤੂੰ ਸਾਜੋ ਇਹ ਕੰਮ ਫੱਦੇ ਹੋਇਆ ਪਿਓ ਪੁੱਤਰਾਂ ਹੋਟਲ ਤੋਂ ਲੈ ਲਵੀ ਹੈ ਰੋਟੀ ਤੇ ਧੰਮੀ ਵੀ ਤੇ ਸ਼ਾਮੀ ਵੀ ਜੁੱਗਾ ਜਾਏ ਗੱਤਾਂ ਕੋਈ ਨਹੀਂ, ਬਸ ਹੋਟਲ ਤੋਂ ਲੈ ਲਿਆ ਤੇ ਉਹ ਕਿਵੇਂ ਆਉਂਦੇ ਨੂੰ ਖਾਵਣ ਦੇ ਨੀ ਉਦਾਸ ਵਾਸਤੇ ਚੁੱਪ ਕਰਕੇ ਬਾ ਖਾ ਗਿਆ ਪਤਾ ਨੀ ਮੈਨੂੰ ਤਾਂ ਲੱਗਦਾ ਸਾਰੀ ਜ਼ਿੰਦਗੀ ਜੁੱਗਾ ਐਵੇਂ ਵਸਾਇਆ ਹੀ ਆਪਣਾ ਵੀ ਅੱਗੋਂ ਪੋਤ ਨੂੰ ਵੀ ਉਹ ਤੋਂ ਨਸੀਹਤ ਨਸੀਹਤ ਦਿੱਤੀ ਹੋਈ ਹੈ ਤੇ ਇਹ ਜਿਹਾ ਫਰਾਡੀ ਬੈਠਾ ਹੈ, ਇਹ ਮੈਨੂੰ ਬਹਾਨੇ ਨਾ ਲੈਂਦਾ ਨਾ ਬਈ ਮੇਰੀ ਤਾਂ ਨੌਕਰੀਆਂ ਤੇ ਨੌਕਾ ਤੇ ਚੱਕ ਆਏ ਨੇ ਪਿੱਛੋਂ ਅੱਗੋਂ ਹੁੰਦੇ ਵਧੇ ਤੇ ਮੇਰੀਆਂ ਕੋਠੀਆਂ ਤੇ ਬੰਗਲੇ ਅਹੀਓ ਜੇ ਮੂੰਹ ਤੇ ਮਸੂਰ ਦੀ ਦਾਲ ਅੱਗੋਂ ਕੀ ਖਾਵਾਂ ਨੂੰ ਲੱਭਦਾ ਦਾਲ ਦਾ ਬੁੱਲਾ ਆਇਆ ਪਿਆ ਹੁੰਦਾ ਮੈਨੂੰ ਤਾਂ ਵੇਖ ਕੇ ਡੇਢੇ ਵੱਟ ਪਵੇ ਬੋਟੀ ਤਾਂ ਵਾਸਤੇ ਪਵਾਈ ਹੈ ਮੂੰਹ ਦਾਲ ਖਾ ਕੇ ਸਾਰਾ ਦੇ ਅਹੀਓ ਦਾਲ ਇਸ ਗਾਲ ਚੰਦੀ ਪਈ ਹੈ ਬੰਦਾ ਪੇਚਾਸ ਲੱਗੇ ਆਂਦੇ ਤੇ ਗੋਲੀਆਂ ਬੰਦਾ ਖਾ ਕੇ ਤੰਗ ਹੋ ਗਿਆ ਪਿੱਛੂ ਜੋ ਝੰਡੇ ਗੜ ਕੇ ਆਈ ਹੈ ਹੈ ਇਸ ਦਿਨ ਇਹ ਦਾਲ ਹੀ ਲੱਭਣੀ ਚੁੱਪ ਕਰ ਤੂੰ ਬਸ ਕਰ ਦੇ ਪੁੱਤਰਾ ਮੈਨੂੰ ਪਤਾ ਹੈ ਬਈ ਮੈਂ ਕੋ ਫਕੀਰਾਂ ਦੇ ਗਾਲ ਪੈ ਜਾਵਾਂ ਫਕੀਰ ਟਬਾਰ ਹੋਰ ਕਿਉਂ ਆਈ ਹੈ ਸਾਡੇ ਟਬਾਰ ਕਿਉਂ ਆ ਰਹੀ ਹੈ ਤੈਨੂੰ ਕਿਸੇ ਮਿਹਨਤ ਦਿੱਤੀ ਹੈ ਇਹ ਹੋਟਲਿੰਗ ਹਮੇਸ਼ਾ ਅਮੀਰ ਬੰਦੇ ਕਰਦੇ ਨੇ ਤੂੰ ਤਾਂ ਚੁੱਪ ਕਰ ਕੇ ਬਾਤ ਨਾ ਭਾਈ ਮਾਰੀ ਹੈ ਨਾ ਕੌਲੀ ਗੋਡੇ ਦੇ ਉੱਤੇ ਕੀ ਹੋ ਗਿਆ ਹੋਰ ਹੋਰ ਕੀ ਮਾਰ ਗਿਆ ਹੀ ਕੋਈ ਬਕਵਾਸ ਨਾ ਕਰ ਕੇ ਸਮਝ ਕੇ ਸ਼ਾਇਦ ਬਕਵਾਸ ਦਾ ਸੇਂਦਾ ਪਿਆ ਕਿਸੇ ਮੈਂ ਸਦਾ ਦਿੱਤੀ ਤੂੰ ਕੋਈ ਆਰਾਮ ਕਰ ਛੱਡਿਆ ਤੂੰ ਆਰਾਮ ਕਰ ਦੋ ਮਿੰਟ ਤੂੰ ਆਰਾਮ ਦਿੱਤਾ ਹੈ ਕੀ ਮੈਂ ਤੇ ਹਾਂ ਦੁੱਖ ਦੇ ਕੇ ਤੂੰ ਸਿਪਾਹੀ ਵੇਚਦਾ ਸਮਾਵੀਆਂ ਦੇ ਕੇ ਖੁੱਤੀ ਆ ਚੋਂਦਾ ਬੋ ਨੇ ਤੇ ਪਾਕ ਸਾਹਿਬ ਬਣੇ ਖਲੋਤੀ ਤੂੰ ਤੋ ਕਾਢ ਜੂ ਲਿਆ ਯਾਰ ਦੇ ਰਾਣੇ ਨਾ ਤੇ ਮੇਰੇ ਪਿਓ ਦੇ ਸਾਹ ਜ਼ਬਾਨ ਨਾ ਕਰੇ ਪਈ ਨਹੀਂ ਤੇਰਾ ਪਿਓ ਨਾ ਹੋ ਗਿਆ ਪਤਾ ਨਹੀਂ ਕੀ ਹੋ ਗਿਆ ਮੈਂ ਤਾਂ ਐਵੇਂ ਕਰਨੀ ਆਈ ਜਿਹੜਾ ਤੂੰ ਮੈਨੂੰ ਧੋਖਾ ਦਿੱਤਾ ਨਾ ਉਹ ਮੈਂ ਸਾਰ ਫੁੱਕਾ ਲਾਈ ਰੱਖਾਂ ਐਵੇਂ ਕਰਨੀ ਆਈ ਨਾ ਹਾਂ ਤੇ ਇੰਜ ਮਰੀ ਸੇ ਨਾ ਇੰਜ ਮਰੀ ਸੇ ਸਾਰੀ ਜ਼ਿੰਦਗੀ ਇਹ ਮਰੀ ਬਣਾਈ ਹੈ ਇੱਥੇ ਤੂੰ ਮੈਨੂੰ ਇੱਕ ਚਾਟ ਮਾਰ ਕੇ ਵੇਖ ਲਓ ਤੂੰ ਮੇਰੀ ਗੱਲ ਸੁਣ ਤੂੰ ਮੈਨੂੰ ਇੱਕ ਚਾਟ ਮਾਰ ਕੇ ਵੇਖੋ ਹੋਰ ਦੌਰ ਆਈ ਹੈ ਜੇ ਇੰਨਾ ਚਾਟਾ ਚੱਲ ਕੇ ਨਾ ਤੇ ਬੈਠੀਆਂ ਰਹਿੰਦੀਆਂ ਨੰਦੇ ਰੋ ਮੈਂ ਤਾਂ ਬਾਹਰ ਨਿਕਲ ਸਾ ਤੇ ਮੈਂ
ਮੈਂ ਹਾਂ ਕਿਸੇ ਨੂੰ ਦੱਸਿਆ ਸਾਵੇ ਮੇਰੇ ਨਾਲ ਤੂੰ ਕੀ ਕਰ ਜਾਂਦਾ ਪਿਆ ਜਿਹੜਾ ਮੈਂ ਹਯਾ ਕਰ ਗਿਆ ਉੱਤੇ ਉਹ ਤੂੰ ਨਾ ਹਯਾ ਕਰ ਉਹ ਵੱਡਾ ਜ਼ਮੀਨਦਾਰ ਬੋਏ ਬਾਂਡੇ ਵਾਲਾ ਤਲੀ ਤਾਂ ਲਿਆ ਤੇ ਗਲੀ ਤੇ ਖਾਦਾ ਤੇਰੇ ਪਿੱਛੇ ਬੋਏ ਬਾਂਡੇ ਹਾਂ ਨੋ ਤਾਂ ਵਸ ਤੂੰ ਮੇਰੇ ਨਾਲ ਦੌੜ ਪਈ ਹੈ ਚੰਗਾ ਕੀਤਾ ਤੇਰਾ ਕੋਈ ਲੈਂਦਾ ਹੀ ਕੋਈ ਨਹੀਂ ਤੇ ਮੈਂ ਲੈ ਕੇ ਆ ਗਿਆ ਸੁਭਾਨ ਅੱਲਾ ਇਹ ਤੇਰਾ ਤੇ ਮਿਸਾਲ ਹੈ ਸਹੀ ਸਜਦੀ ਪਈ ਹੈ ਮੈਨੂੰ ਲੈਂਦਾ ਕੋਈ ਨਹੀਂ ਤੈਨੂੰ ਦੇਂਦਾ ਕੋਈ ਨਹੀਂ ਉਮਰ ਕਿਤਨੀ ਹੋਈ ਬੈਠੀ ਆ ਹੁਣ ਤੱਕ ਕਿਸੇ ਲਿਆ ਨਹੀਂ ਨਾ ਲਿਆ ਅਲਹਮਦੁਲਿਲਾ ਮੇਰੇ ਮੱਗੇ ਹੋਈ ਨਹੀਂ ਬਹੁ ਇੰਨੀ ਬੁੱਲਾ ਆਇਆ ਆ ਚੁੱਪ ਕਰ ਚੁੱਪ ਆਪੇ ਥੋਨ ਵੇਖੋ ਬੰਦਾ ਦੇਖ ਪਕਾ ਕੇ ਖਾ ਲਵੇ ਦੇਖ ਪਕਾ ਕੇ ਖਾ ਲਵੇ ਮੈਨੂੰ ਪਤਾ ਨਹੀਂ ਨਾ ਮੈਨੂੰ ਤਾਂ ਫੋਟੋ ਹੀ ਹੋਈ ਵਿਖਾਇਆ ਆਇਆ ਉਹ ਤਾਂ ਐਡਾ ਸੋਹਣਾ ਸਲਮਾਨ ਖਾਨ ਵਾਂਗ ਲੱਗਦਾ ਸੀ ਮੈਂ ਤਾਂ ਭੁੱਲ ਗਈ ਹਾਂ ਅਗਾ ਆ ਕੇ ਵੇਖਿਆ ਤੇ ਸਾਰੇ ਬੰਦੇ ਦੀ ਸ਼ੌਕ ਹੀ ਮਾਰ ਗਈ ਕਿ ਪਿਆ ਇਹ ਕੀ ਖੈ ਤੋ ਗਤੀ ਹੋਈਆਂ ਹੋਰ ਕੀ ਗਤੀ ਹਾਂ ਜੇ ਮੈਂ ਮਾਂ ਦੇ ਪੈਸੇ ਗਲ ਚੋਰੀ ਚਾਇਆ ਨੋ ਦੀਆਂ ਮੈਂ ਵਾਲੀਆਂ ਲਈਆਂ ਲੈ ਤਾਂ ਮੈਂ ਦਿੱਤੀਆਂ ਨਾ ਵੀ ਵਾਲੀ ਤਾਂ ਤੋ ਮੈਂ ਤੋ ਮੰਗੀਆਂ ਤੇ ਤੇ ਜੇ ਤੇ ਜੇ ਫਕੀਰ ਪਿਓ ਹੈ ਉਹ ਦੇਵੀ ਆ ਕਿਸੇ ਵਾਲੀਆਂ ਤੇ ਫਕੀਰ ਪਿਓ ਦਾ ਪੋਤਾ ਹੋ ਹੋਰ ਗੱਲ ਕਰ ਹਾਂ ਚੰਗਾ ਮੈਂ ਤਾਂ ਕਰਨੀ ਹੈ ਮੈਂ ਐਵੇਂ ਤੁਹਾਡੇ ਹੱਥ ਮੰਗ ਡਲਨੀ ਹੈ ਜੇ ਨਾ ਹੁੰਦਾ ਉਹ ਚੱਕਾ ਹਾਂ ਇਹਿਆਂ ਮੈਂ ਮਜ਼ਦੂਰੀ ਤੇ ਹੁਣ ਆਇਆ ਮਹੀਨਾ ਇੱਕ ਹਜ਼ਾਰ ਰੁਪਇਆ ਦੇ ਤੇਰੀ ਬੜੀ ਮਿਹਰਬਾਨੀ ਤੇ ਮੈਨੂੰ ਬਹੁ ਲੋੜ ਹੈ ਚੰਗੇ ਭਲੇ ਮੇਰੇ ਕੋਲ ਰੁਪਈਏ ਹੁੰਦੇ ਪਤਾ ਨੂੰ ਝੋਰੀ ਮੇਰਾ ਕਮਾਵਾਣ ਵਾਲਾ ਤੇ ਮੈਂ ਵੀ ਕਮਾਵਾਣ ਵਾਲਾ ਛੁਹਾਰ ਮੇਰੇ ਸੋਹਣੀ ਜੀ ਸੌਗਾਤ ਆਉਂਦੀ ਘਰ ਦੇ ਵਿੱਚ ਨਾ ਹੋਵੇ ਆ ਬੱਗੀ ਕੁੱਕੇੜ ਉਹ ਜਨਾਬ ਉਸ ਕੀ ਕੀਤਾ ਭਲਾ ਲੋਕਣਾ ਪੈਰ ਪਾਇਆ ਖੈਰ ਨਾਲ ਵਾਹ ਮਜ਼ਾ ਆ ਲੈ ਜੇ ਇੱਕ ਰੁਪਈਆ ਕਿਦੂ ਆਮਦ ਹੋਵੇ ਤਾਂ ਉਲਟਾ ਹੱਥੀ ਵੀ ਪੰਦੀ ਏ ਤੇ ਪਿੱਛੋਂ ਹੀ ਗੁੱਡਾ ਬਾਣਿਆ ਆਈ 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 ਬੜੀ ਸਵਾਦੀ ਏ ਕਿਆ ਬਾਤ ਜਦਾਂ ਦੀ ਆਈ ਏ ਨਾ ਉਦਾਂ ਦਾ ਭਾਈ ਮੈਂ ਤਾਂ ਮੁੜ ਆਏ ਮੰਗਣ ਤੇ ਕੰਮ ਹੈ ਮੇਰਾ ਚੋਣ ਕੰਮ ਤੇ ਲਾ ਛੱਡਿਆ ਸੋ ਆਹ ਲੈ ਦੱਸ ਵਾ ਬਖਤਾਲੀ ਕੋ ਅੱਲਾ ਤਾ ਵੋ ਨਾ ਕੀ ਕੋ ਨਿਵਾਸ ਪੜੇ ਕੋ ਕੌਣ ਸਮਾਣੀ ਜਿਹੜੀ ਆਂਦੀ ਉਹ ਨਿਵਾਸ ਪੜੇ ਤਾਂ ਲੈ ਦੋ ਬਕਰੇ ਆਹ ਕੋ ਗਾਰੇ ਬਰਕਤ ਵੜੇ ਉਹ ਸ਼ਾਬਾਸ਼ੀ ਉਹ ਬਰਕਤ ਨੂੰ ਪਿਛਾਂ ਛੱਡਿਆ ਏ ਜੀ ਬਰਕਤ ਉਹਦੇ ਪਿਓ ਦਾ ਨਾਂ ਆਇਆ ਉਹ ਪਿਛਾਂ ਛੱਡਿਆ ਏ ਸਾਡੇ ਘਰ ਨੂੰ ਹਰ ਕਸ ਕਰੇਂਦੀ ਏ ਬਰਕਤ ਇੱਥੇ ਕਾਇ ਨਹੀਂ ਖੈਰ ਨਾ ਮਾਸ਼ਾਅੱਲਾ ਮਾਸ਼ਾਅੱਲਾ ਹਾਂ ਯਾਰ
ਮੇਰੀ ਗੱਲ ਸੁਣੇ ਨਾ ਮਰੀ ਯਾਰ, ਤੂੰ 500 ਦੇ ਤੇ ਯਾਰ, ਯਾਰ ਰੁਪਈਆ ਹੀ ਕੋਈ ਨਹੀਂ, ਤੂੰ 500 ਆ ਲੈ। ਮੈਂ ਹੁਣ ਖਾਪ ਖਾਪ ਕੇ ਆਇਆ, ਤੈਨੂੰ ਦੱਸਿਆ ਨਹੀਂ ਯਾਰੀ ਕਾਲ ਲੱਗੀ। ਹਯਾਤੀ ਹੋਈ ਹਯਾਤੀ ਹੋਈ ਹਯਾਤੀ ਹੋਈ ਕਰਮਾ ਲਈਏ, ਜਿਹਦੇ ਕੋਲ ਸਾਡੇ ਵਿਹੜੇ ਚ ਆ ਵੜੀ ਹੈ ਨਾ, ਵਖਤਾਂ ਦੀ ਤਾਂ ਦੂਰ ਪੱਟੀ ਖਲੋਤੀ ਹੈ ਦੂਰ, ਜਿਹੜਾ ਮੇਰਾ ਛੋਰ ਹੈ ਨਾ, ਇਹ ਦਿਲ ਦਾ ਸੱਚੀ ਗੁੜ ਛੜਪਣੇ, ਇਹਦੇ ਚ ਵੇਖਿਆ ਕੀ ਆ ਜੀ। ਇਹਦੀ ਚੌਕ ਚੰਨੀ ਮੈਨੂੰ ਮਲੂਮ ਹੁੰਦੀ ਤੇ ਹਰ ਵੇਲੇ ਅਸੀਂ ਹੱਥੀ ਉਲਟਾ ਪਾਉਂਦੀ ਹੈ, ਉਹ ਤੂੰ ਸਾਡੇ ਕੋਲ ਤੋਬਾ ਕਰ। ਮੈਂ ਪਿੱਛੋਂ ਬੁੱਢਾ ਬਣ ਕੇ ਆਈ ਹਾਂ, ਚੰਗੀ ਭਲੀ ਮੈਂ ਰੋਂਦੀ ਪਈ ਆ, ਦੋ ਕੱਲਾ ਨੂੰ ਸੋਹਿੰਦੀ ਕਲੀਆ, ਉੱਤੋਂ ਆ ਕੇ ਤੇ ਸਾਰਾ ਮੇਰਾ ਜਿਹੜਾ ਗਾ ਰੇ, ਤੂੰ ਕੌਣ ਏ ਚਾਚਾ ਜੀਵਨ ਦਾ ਗਾ ਰੇ, ਇਹਨੂੰ ਤੂੰ ਗਾ ਲਾ ਨਾ ਏ ਬਾਦ, ਤੂੰ ਕੌਣ ਏ? ਮੈਂ ਇਸ ਗਾਲ ਦੀ ਨਾ ਹੋਆ ਨੋ ਏ ਹਾਂ, ਉਹ ਤੂੰ ਕਦੋਂ ਪਰਨੇ ਕੇ ਆਈ ਤੇ ਕਿੱਥੋਂ ਪਰਨੇ ਕੇ ਆਈ? ਮੈਂ ਗਵਾੜ ਰਾਂ ਨਾ, ਮੈਨੂੰ ਨਹੀਂ ਪਤਾ ਲੱਗਾ ਬਾਈ ਮੇਰੇ ਅੱਲਾ, ਤੂੰ ਗਵਾੜ ਮੋ ਕੰਨਾ ਚ ਰੂ ਮੰਡ ਕੇ ਬੰਨਾ ਏ, ਮੈਂ ਤੇ ਤੂਤੀਆਂ ਨਗਾਵਿਆ ਨਾ ਲਾਈ ਆ, ਵਾਜਿਆ ਨਾ ਲਾਈ ਆ, ਤੇ ਢੋਲ ਤੇ ਢਮਕਿਆ ਨਾ ਲਾਈ ਆ। ਜਿਹੜੇ ਬੈਂਡ ਵਾਜੀਆਂ ਉਹ ਰਸਤੀ ਦੇ ਮਗਰ ਲੱਗੇ ਹੋਏ ਆ, ਅੱਲਾ ਦੇ ਬੰਦਿਆ ਸੁਰਖੀ ਸੁਰਖੀ ਲਾ ਕੇ ਜੋ ਸਾਡੇ ਘਰ ਦੇ ਵਿੱਚ ਢੋਲ ਢਮੱਕੇ ਮੁਲਕ ਸੁਣਦਾ ਰਿਹਾ, ਸੁਣਿਆ ਇਹਨੂੰ ਵਿਬਰੇਸ਼ਨ ਤੇ ਲੱਗ ਰਿਹਾ ਨਾ, ਖਲੋ ਕੇ ਮੈਨੂੰ ਕੋਈ ਗੱਲ ਸਮਝਾ। ਮੈਂ ਤੈਨੂੰ ਗੱਲ ਸਮਝਾਈਨਾ, ਤੂੰ ਮੇਰੇ ਨਾਲ ਕੰਮ ਆਇਆ, ਕੰਮ ਹੀ ਕੋਈ ਮੇਰੇ ਆਹ ਗੱਲ ਤਾਂ ਕਲੀਅਰ ਕਰਾਂ ਨਾ, ਕੰਮ ਤਾਂ ਮੋੜ ਮੈਂ ਦਿਨ ਦੱਸੇਨਾ। ਏ ਪਰਨੀ ਆ ਜਿਹੜਾ ਹੈ, ਅੱਜ ਮੈਂ ਤੇਰੇ ਘਰ ਹਲਵਾ ਪਕਾਇਆ ਹੈ, ਇਹਦੇ ਵਾਸਤੇ ਹਲਵਾ ਪਕਾਇਆ ਹੈ ਤੇਰੇ ਘਰ, ਆਖਦਾ ਨਾ ਬਿਆ ਸੂਜੀ ਦਾ ਹਲਵਾ, ਸਾਨੂੰ ਏਡਾ ਜ਼ਰੂਰੀ ਆਈ, ਤੁਹਾਨੂੰ ਕਿਹੜਾ ਪਤਾ? ਗੱਲ ਕਰਨੀ ਜ਼ਰੂਰੀ, ਮੈਂ ਅਮਦਾ ਪਿਆ ਸ਼ਰਮ ਨਹੀਂ ਹੁੰਦਾ, ਮੈਂ ਹਰ ਬੰਦੇ ਨੂੰ ਆਖਣਾ ਤੇਰੇ ਘਰ ਜੰਮੀ ਹੋਈ ਆਉਂਦੀ ਦੀ। ਅੱਛਾ, ਜਿਵੇਂ ਤੂੰ ਮੈਨੂੰ ਸਦੇਨਾ ਉਦਾਲ, ਅੱਛਾ ਤੇ ਮੈਂ ਤੈਨੂੰ ਇਸ ਗੱਲ ਦਾ ਸੁਨੇਹਾ ਦੇਵਾਂ ਤੇ ਹਲਵਾ ਹੋਏ ਮੈਂ ਕੁੱਤੇ ਨੂੰ ਕੱਟੂਆਂ। ਖਲੋਂਦੀ ਨਹੀਂ ਪਰ ਕਿਦਾਈ ਮੇਰੇ ਧੀਆਂ ਦੇ ਨਾਲ ਖਲੂ ਹੈ, ਜਿਹੜਾ ਚੰਨ ਚਾੜ ਕੇ ਤੇ ਪਿੱਛੋਂ ਆਈ ਹੈ, ਉਹ ਕੀ ਨਾਂ ਆਖਿਆ ਉਹਦਾ? ਉਹ ਮਲੰਗੀ, ਉਹ ਮਲੰਗੀ ਪਤਾ ਨਹੀਂ ਉਹਦੇ ਨਾਲ ਤੂੰ ਕੀ ਕਰੇਨੀ ਆ? ਉਹ ਦੂਆ ਹਾਈ ਮੁਜਾਹਦੀ, ਉਹ ਪਤਾ ਨਹੀਂ ਮੈਨੂੰ ਉਹਨਾਂ ਵੀ ਆਖਿਆ ਹੈ, ਉਹ ਪਤਾ ਨਹੀਂ ਮੇਰੇ ਚੁਹਾਰ ਨੂੰ ਇਹਦੇ ਕੀ ਨਜ਼ਰ ਆ ਗਿਆ, ਇਸ ਕੁੱਤੇ ਨੂੰ ਨਜ਼ਰ ਕੀ ਆਇਆ ਹੈ? ਉਹ ਹੁਣ ਮੇਰਾ ਦਿਲ ਹੀ ਆਂਦਾ
ਪੱਕ ਨਾਲ ਉਸ ਲੈਣ ਨਹੀਂ ਉਸ
ਕੀ ਗੱਲਾਂ ਕਰਦਾ ਪਿਆ ਬੜਾ, ਤੈਨੂੰ ਤੇਰੀ ਮਾਂ ਕਦੇ ਨਾ ਪਿਆਰ ਕੀਤਾ ਹੋ, ਤੇਰੇ ਮੂੰਹ ਤੇ ਛਾਪਰ ਚੜਾ ਕੇ ਚੁੰਮੀ ਲੈਂਦੀ ਐ, ਇਹ ਪਿਆਰ ਕਰ ਬੈਠੀ ਬੜਾ ਹੁਣ ਛੱਡ ਪਿਛਲੀਆਂ ਪਈਆਂ, ਇਹ ਤੇਰੇ ਵਿਰਾਹ ਦੇ ਜਿਹੜੇ ਆ ਨਾ ਗੱਲਾਂ ਤੇ ਲਹਿਜਾ ਤੇ ਇਹ ਉਸ ਤੇ ਮਰ ਗਏ ਆਏ। ਵਾਹ ਜੀ ਵਾਹ, ਵਾਹ ਜੀ ਵਾਹ, ਆਏ ਤਾਂ ਮੱਲੇ ਚ ਕੋਈ ਕੁੱਤੀ ਨੀ ਤੇਰੇ ਲਹਿਜੇ ਤੇ ਮਰੀ, ਤੇ ਜਾਣੇ ਉਸ ਤੇ ਮਾਰ ਗਏ ਮੇਰੇ ਲਹਿਜੇ ਤੇ, ਖੋਖ ਲਾ ਉਹ ਸਲਮਾਨ ਖਾਨ ਤੋਂ। ਇਹ ਹੁਣ ਕੀ ਆਈ ਵੈ ਬੇਇੱਜ਼ਤੀ ਕਰਨ ਵਾਸਤੇ ਜਨਾਬ, ਇੱਥੇ ਮੈਂ ਕਰਾਉਣ ਵਾਸਤੇ ਆਇਆ ਬੇਟਾ, ਐਡੀ ਸੋਹਣੀ ਤੇਰੀ ਭਰਜਾਈ ਏ, ਤੂੰ ਵੇਖ ਕੇ ਤੇ ਉਹਦੇ ਨਾਲ ਛੜਿਆ ਬੈਠਾ ਗੱਤੀ ਵੇ ਨਾ ਕਿਸੇ ਨੂੰ, ਚਕਲੇ ਡਬਲ ਕਰਕੇ ਗੱਤੇਂਦੇ ਨੇ। ਅੱਛਾ ਅੱਛਾ ਅੱਛਾ, ਉਹ ਜਿਹੜੀਆਂ ਪੁਰਾਣੀਆਂ ਮਦਰੀਆਂ ਕੀਤੀਆਂ ਉਹ ਹੁਣ ਡਬਲ ਕਰਕੇ ਤੂੰ ਵਸੂਲ ਕਰ। ਤੂੰ ਕਿਹੜੀਆਂ ਕੀਤੀਆਂ ਨਾ ਤੇਰੇ ਘਰ ਗਿਆ ਮੂੰ। ਹਾਂ ਹਾਂ, ਭਰਜਾਈ ਬੜੀ ਇੱਜ਼ਤ ਕੀਤੀ ਆਏ, ਇੱਜ਼ਤ ਤੋਂ ਬਹੁਤ ਕਰਿੰਦੀ ਹੋਈ ਤੇਰੇ ਅੱਬੇ ਦੀ, ਬੜੀ ਕਰਿੰਦੀ ਏ, ਸਿਰਫ ਇੱਕ ਮੁਤਾਹਰਾ ਤੇ ਕੋਈ ਨਾ ਸੁਬਾਹ ਕੀ ਬੜੀ ਇੱਜ਼ਤ ਕਰਿੰਦੀ ਏ। ਕੀ ਮਤਲਬ? ਮੈਂ ਤਾਂ ਉਸ ਤੋਂ ਹੈਰਾਨ ਹੋ ਤੇ ਵੇਸ ਕਿਵੇਂ ਗਈ। ਕੀ ਮਤਲਬ ਕੀ ਹੋ ਵਈ, ਕੀ ਗੱਲ ਕਿਉਂ ਕਰਦਾ ਪਿਆ ਯਾਰ? ਮੈਂ ਪਰੇਸ਼ਾਨ ਹਾਂ। ਉਹਦੀ ਕੀ ਜੁਰਤ ਏ, ਉਹਦੀ ਕੀ ਜੁਰਤ, ਉਹਦੀ ਕੀ ਮਜਾਲ ਕਿ ਉਹ ਤੇਰੀ ਕੋਈ ਕੋਈ ਕਰੇ ਜਾਂ ਮੇਰੇ ਪਿਓ ਦੀ ਕੋਈ ਕਰੇ। ਯਾਰ ਛੱਡ, ਮੈਂ ਅੱਗੇ ਪਰੇਸ਼ਾਨ ਸੇ ਤੂੰ ਨਾ, ਇਹ ਤੂੰ ਸਮੋਸੇ ਲੈ ਤੇ ਨਾਲ ਚਟਨੀ ਕੋਈ ਨਹੀਂ ਦਿੰਦਾ, ਇਹ ਕਾਹ ਤੈਨੂੰ ਦੇ ਛੱਡੀ ਏ। ਬਸ ਮੋੜ ਵੇਖ ਲਾ, ਵੇਖ ਇਹਨੂੰ ਰਲ ਕੇ ਬੋਤਲਾਂ ਪੀਂਦੇ ਆ ਸੇ ਤੈਨੂੰ ਦੁਕਾਨਦਾਰ ਪੈ ਬਣਾਈ ਦਿੰਦਾ। ਉਹ ਅੱਜ ਤੱਕ ਦਿੱਤੀ ਏ, ਇਹ ਦੱਸ ਅੱਜ ਤੱਕ ਤੇਰੀ ਤਾਂ ਕੋਈ ਨਾ ਹੋਈ ਛੱਡੀ, ਕੋਈ ਹੋਈ ਏ ਤੈਨੂੰ ਕਿਸੇ ਕੋਈ ਨਹੀਂ ਦਿੱਤੀ ਹੈ? ਉਹ ਤੂੰ ਬਾਹਰ ਜਾਵੇਂ ਤੈਨੂੰ ਕੋਈ ਰਾਹ ਨਹੀਂ ਦਿੰਦੇ, ਇਹ ਤੈਨੂੰ ਕਾਹ ਦੇ ਛੱਡੀ ਏ? ਮੈਂ ਤਾਂ ਪਰੇਸ਼ਾਨ ਆ। ਅਯੋ ਗੱਲ ਤਾਂ ਮੈਂ ਕਹਿੰਨੀ ਆ, ਅਯੋ ਤਾਂ ਮੈਂ ਨਵਾਨੀ ਆ, ਮੈਂ ਤੈਨੂੰ ਦੇਂਦੀ ਕੋਈ ਗੱਦਾ ਹੀ ਕੋਈ ਨਾ ਹੈ, ਤੈਨੂੰ ਅਨ ਜਲ ਗਈ, ਤੈਨੂੰ ਕਦਾ ਵੀ ਕੋਈ ਨਹੀਂ। ਆ ਵੇਖ ਮੇਰੇ ਗਵਾਡੀ ਕਿਹੜੀਆਂ ਸੋਹਣੀਆਂ ਗੱਲਾਂ ਕਹਿੰਦਾ ਪਿਆ, ਕਾਸ਼ ਮੇਰੀ ਉਸ ਅੱਖੀ ਖੁੱਲੀਆਂ ਰਹਿੰਦੀਆਂ ਤੇ ਮੈਂ ਵੇਖ ਲਵਾਂ ਤੇ ਇਹੋ ਜਿਹਾ ਗਵਾਡੀ ਮੈਨੂੰ ਕੋਈ ਜਲ ਜਾਂਦਾ, ਤੇਰਾ ਵਰਗਾ ਨਾ ਜਲਦਾ। ਸਹੀ ਆਉਂਦਾ ਪਿਆ, ਸਹੀ ਆਉਂਦਾ ਪਿਆ, ਆ ਤੇਰੀ ਗੱਲ ਬਾ ਇੱਜ਼ਤ ਤੇ ਗਾਲ ਤੂੰ ਮੈਂ ਤਾਂ ਉਹ ਵੀ ਖਾਈ ਨਾ ਲਿਖਤਾ ਹੁੰਦਾ। ਮੇਰਾ ਪੁੱਤ ਰਹਿਣਾ ਆਏ
ਹਾਂ ਇਹ ਸੜੀ ਸੜੀ ਕਰ ਉਹ ਤੂੰ ਬੋਲ ਕੇ ਮਾਰ ਜਾ ਉਹ ਕਿਸੇ ਨਾਲ ਖਾਤੇ ਦੀ ਏ ਉਹ ਮੁਲਕ ਮੇਰੇ ਕੋ ਤੇ ਉਹ ਮਾਂ ਬੇਰ ਪਾਗ ਬੰਨਣ ਵਾਲੀ ਏ ਕਿਹੜੀ ਤੋਂ ਪਾਗ ਬੱਤੀ ਏ ਇਹ ਮੈਨੂੰ ਦੱਸ ਇਸ਼ਕ ਦੀ ਪਾਗ ਬੱਤੀ ਏ ਉਹ ਚੱਲ ਜਾ ਇਸ਼ਕ ਦੀ ਪਾਗ ਬੱਤੀ ਏ ਮੈਨੂੰ ਕੀ ਬਤਾਇਆ ਤੂੰ ਲੈ ਜਾ ਪਰ ਪਾਗ ਨੂੰ ਮਾਇਆ ਕੋਈ ਨਾ ਲੈ ਜਾ ਪਰ ਸੀਟ ਲਗੋਇਆ ਤੇ ਪੋਤ ਲੈ ਜਾ ਪਰ ਮੈਂ ਕਹਾਂ ਆਂਦਾ ਪਿਆ ਹਾਂ ਮੈਂ ਜੋ ਸਿਰ ਚ ਮੁਤਾਰ ਮਾਰਨੀ ਆਈ ਸਾਰੀ ਤੇਰੇ ਕਰਤੇ ਧਰਤੇ ਤੇਰੇ ਕਰਤੇ ਧਰਤੇ ਸਾਰੇ ਇਹ ਬੇਲੀ ਆਈ ਮੈਥੋਂ ਪੁੱਛ ਕੇ ਰਿਸ਼ਤਾ ਕੀਤਾ ਸਾਡੇ ਘਰ ਵਧੀ ਹੋਈ ਆ ਮੈਂ ਕਾਹੇ ਕੌਣ ਇਹ ਤਾਂ ਮੇਰੀ ਸਵਾਣੀ ਇੰਜੀ ਬੜਾ ਸਵਾਣੀਆਂ ਕੋਈ ਆਉਂਦੀਆਂ ਮੈਨੂੰ ਮਿਲਣਾ ਵੀ ਨਾ ਬਾਹਰ ਫੋਨ ਕਰ ਦਿੱਤੀ ਮੈਂ ਬਾਹਰ ਆ ਗਿਆ ਕਰਸਾਂ ਬਸ ਠੀਕ ਹੈ ਮੇਰੇ ਘਰ ਨਾ ਕਢਰਾਮਾ ਔਰ ਸਾਡੇ ਘਰ ਹੀ ਤੂੰ ਕੋਈ ਨਹੀਂ ਬਸ ਤੇਰੀ ਬੜੀ ਮਿਹਰਬਾਨੀ ਚੰਗੇ ਭਾਈ ਗਵਾਟੇ ਨੇ ਤੇਰੀ ਹੁਣ ਤੱਕ ਸ਼ਾਦੀ ਕਿਉਂ ਨਹੀਂ ਹੋਈ ਤੇ ਸ਼ਾਦੀ ਆਏ ਨਾ ਲੱਖ ਸ਼ੁਕਰ ਹੈ ਨਹੀਂ ਹੋਈ ਮੁੜ ਕਿਉਂ ਜਾਂਦਾ ਉਹ ਸਕੀਮ ਕੋਲ ਕਿਉਂ ਜਾਂਦਾ ਉਹ ਤੂੰ ਸ਼ਾਦੀ ਦੀ ਗੱਲ ਨਹੀਂ ਕੋਈ ਸੀ ਲੋਕਾਂ ਵਾਸਤੇ ਦਵਾਈਆਂ ਲੈਣ ਜਾਂਦਾ ਜਿਹੜੀ ਐ ਸਵਾਣੀ ਐ ਅੱਛਾ ਚਾ ਚਾਚੋ ਜਗਦਾ ਹੈ ਹਾਂਜੀ ਮੁਬਾਰਕ ਹੈ ਜਾਚਾ ਬੜਿਆ ਦੱਸਿਆ ਇਹਨੂੰ ਹਾਂਜੀ ਮੁਬਾਰਕ ਹੈ ਕਿਹੜੀ ਸ਼ਾਦੀ ਆ ਪੁੱਤ ਨੂੰ ਪੜਨਾ ਆ ਅੱਛਾ ਇਹ ਦੱਸੋ ਤੁਸੀਂ ਗਵਾਟੀ ਹੋ ਇਮਾਨਦੀ ਕਰੋ ਮੁਬਾਰਕਾਂ ਤੁਸੀਂ ਤਾਂ ਦਿਓ ਵਾ ਇਹ ਢੋਲ ਵੱਗੇ ਆ ਤੁਸੀਂ ਨਗਾਰੇ ਵੱਗੇ ਨਾ ਇਮਾਨਦੀ ਕਰੋ ਇਹ ਤੁਸੀਂ ਮੁਬਾਰਕ ਉਹ ਮੈਨੂੰ ਮਾਝ ਢਈ ਆਈ ਮਾਝ ਮੈਨੂੰ ਢਈ ਆਈ ਕਹਿਲੀ ਉਸ ਕੱਟਾ ਜਾਇਆ ਆਈ ਮੁਬਾਰਕ ਦੇਵਣ ਆਯੋ ਜੋ ਮੈਨੂੰ ਤੁਸੀਂ ਗਾਲ ਹੀ ਕੱਢਣ ਸਿਰਾਣਾ ਹੀ ਕਰਕੇ ਮਰ ਜਾ ਤੂੰ ਉਹ ਮੈਨੂੰ ਹੀ ਸਮਝ ਲੱਗੀ ਅੰਬਾ ਮੈਂ ਫੈਸਲਾ ਕੀਤੀ ਬੈਠਾ ਕਿਹੜਾ ਮੈਂ ਤਾਂ ਬੜੀ ਵੱਡੀ ਗਲਤੀ ਹੋ ਗਈ ਹੈ ਜਿਹੜੇ ਮੈਂ ਉਹਨੂੰ ਪਰਨਾ ਕੇ ਲੈਂਦਾ ਪਰਨਾ ਕੇ ਲੈਂਦਾ ਲਾ ਸ਼ਰਮ ਨੂੰ ਹੁੰਦੇ ਜੀ ਗੱਲ ਨਿਕਾਹ ਕਰਕੇ ਲੈਂਦਾ ਮੈਂ ਤਾਂ ਬੜੀ ਵੱਡੀ ਗਲਤੀ ਹੋ ਗਈ ਹੈ ਅੱਛਾ ਤੇ ਮੈਂ ਹੁਣ ਇਹ ਫੈਸਲਾ ਕੀਤਾ ਹੈ ਕਿ ਤੁਸੀਂ ਨਾ ਮੇਰੀ ਇਸ ਹਰਕਤ ਦੀ ਵਜ੍ਹਾ ਤੋਂ ਬੜੇ ਬਦਨਾਮ ਹੋਏ ਪਏ ਹੋ ਮੈਂ ਹੁਣ ਤਲਾਕ ਦੇਵਣੀ ਦੇਵਣੀ ਹੈ ਤੁਸੀਂ ਬੜੇ ਤੰਗ ਹੋ ਬਸ ਮੈਂ ਤਲਾਕ ਤੁਸਾਂ ਨੇ ਦੇਵਣੀ ਹਾਂ ਤੋਂ ਦੇਵਣੀ ਨਿਕਾਹ ਮੇਰਾ ਮੈਂ ਇਹ ਫੈਸਲਾ ਕੀਤਾ ਹੈ ਠੀਕ ਹੈ ਬਾ ਤੂੰ ਇਹ ਘਰ ਛੋੜ ਕੇ ਭੱਗ ਜਾ ਮੈਂ ਚਲੋ ਬਰਦਾਸ਼ਤ ਕਰ ਲੈ ਸਕੀ ਮੇਰਾ ਪਿਓ ਵੱਗ ਗਿਆ ਮੈਂ ਘਰ ਛੋੜ ਕੇ ਵੱਗ ਜਾਵਾਂ ਚਲੋ ਮੇਰੀ ਸਵਾਣੀ ਤਾਂ ਮੈਂ ਲੱਗਿਆ ਬਦਸਾ ਚਲੋ ਅੱਜ ਤੋਂ ਬਾਅਦ ਮੇਰਾ ਪੁੱਤਰ ਮੈਂ ਘਰ ਛੋੜ ਕੇ ਜਾਂਦਾ ਪਿਆ ਹਾਂ
ਮੇਰੇ ਨਾਮ ਮੁਕੱਦਸ ਰੱਖ ਛੋੜੀ ਤੋ ਦਿਲਾ ਕੀ ਵਣਕਾਰ ਰੱਖ ਛੋੜੀ ਹੁਣ ਚੰਗੀ ਵਣਕਾਰ ਆਲਮ ਸੀ ਠੀਕ ਹੈ ਕਿਤੇ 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 ਜਾਉਂ ਕਿਤੇ ਜਾਉਂ ਐ ਬਿਠਾ ਲੈ ਕੀ ਤੂੰ ਆਂਦਾ ਪਿਆ ਮੇਰੇ ਸਾਹਮਣੇ ਨਾ ਆ ਕਿ ਪਿਓ ਨੂੰ ਖੱਟਦਾ ਪਿਆ ਮੇਰੇ ਮੱਗੇ ਤੇਰੇ ਵਰਗਾ ਮੈਂ ਚਬਲ ਇਨਸਾਨ ਸਾਰੀ ਜ਼ਿੰਦਗੀ ਨਹੀਂ ਵੇਖਾਂ ਹਾਂ ਸ਼ਤੂਤ ਕੱਢਾਂ ਜਮੂ ਜਾ ਕੇ ਜਮ ਨੂੰ ਮੈਂ ਦੱਸੋ ਠੋਕ ਕਿੱਥੇ ਸੱਟੀ ਠੋਕ ਨਹੀਂ ਸੱਟੀ ਮੂੰਹ ਹੈ ਜਮ ਨੂੰ ਆਈ ਗਾਲ ਕਰਾਂ ਦੇ ਇਹ ਦੱਸੋ ਮੇਰੇ ਵਰਗੇ ਛੁੱਡਾ ਮਾਵੇ ਨਾ ਤੇ ਜ਼ਾਲੇ ਇੰਨਾ ਲੱਭ ਜਾਵਾਂ ਤੈਨੂੰ ਆ ਮੈਂ ਇੱਕ ਪਹਿਲੇ ਬੇਵਕੂਫੀ ਕੀਤੀ ਹੈ ਜਿੰਨਾ ਮੈਨੂੰ ਜਾਇਆ ਸਾਂਭਿਆ ਜਿੰਨਾ ਮੈਨੂੰ ਪਾਲਿਆ ਜਿਸ ਮਾਂ ਮੈਂ 9 ਮਹੀਨੇ ਪੇਟ ਰੱਖਿਆ ਮੈਂ ਉਹਨਾਂ ਨੂੰ ਤੇਰੇ ਮਗਰ ਸੋਹਣੇ ਨਮੂਨੇ ਤੇ ਸੁਗਾਤ ਦੇ ਮਗਰ ਛੱਡ ਕੇ ਆ ਗਈਆਂ ਤੇ ਤੂੰ ਉਹ ਗਲਤੀ ਤੂੰ ਕਰਦਾ ਪਿਆ ਜ਼ਰੂਰੀ ਨਹੀਂ ਕਿ ਧੀ ਜਿਹੜੀ ਗਲੋਂ ਨਿਕਲ ਜਾਵੇ ਉੱਧਰ ਜਾਵੇ ਉਹ ਖਰਾਬ ਹੁੰਦੀ ਹੈ ਜਿਹੜਾ ਪੁੱਤ ਅੰਨਾ ਦੇ ਮਗਰ ਲੱਗ ਕੇ ਆਪਣੀਆਂ ਸਮਾਈਆਂ ਦੇ ਮਗਰ ਲੱਗ ਕੇ ਆਪਣੇ ਮਾਂ ਪਿਓ ਨੂੰ ਗਲੋਂ ਕੱਢ ਛੱਡੇ ਨਾ ਉਹ ਵੀ ਉਹਨਾਂ ਲੈ ਸਟੇਜ ਕਿਵੇਂ ਜਾਂਦੇ ਨੇ ਜਿਸ ਲੈ ਸਟੇਜ ਮਾਏ ਆ ਆਹਾ ਆਹਾ ਮੇਰੇ ਪੁੱਤ ਗੱਲ ਸੁਣ ਦੇਖੋ ਤੂੰ ਦਿਲ ਕੇ ਆਈ ਹੈ ਨਾ ਉਦਾਸ ਕਸਮ ਹੈ ਅੱਜ ਅਕਲ ਦੀ ਗੱਲ ਕੀਤੀ ਹੈ ਅੱਜ ਮੇਰਾ ਐਂ ਦਿਲ ਪੇ ਕਰਦਾ ਮੈਂ ਤੇਰੇ ਨਾਲ ਜਿੱਤੀ ਕੀਤੀ ਮੈਂ ਤੇਰੇ ਕੋਲ ਮਾਫੀ ਮੰਗਣਾ ਚਾਹਨਾ ਤੂੰ ਮੇਰੇ ਕੋਲ ਮਾਫੀ ਇੱਕ ਕਿ ਨਾ ਮੰਨ ਤੂੰ ਅੱਜ ਮੇਰੀ ਕਸਮ ਖਾ ਮੇਰੇ ਸਿਰ ਤੇ ਹੱਥ ਰੱਖ ਕੇ ਤੂੰ ਮੈਨੂੰ ਅੱਜ ਤੋਂ ਬਾਅਦ ਉੱਧਰ ਨਾ ਸਦੱਸੇ ਆਏ ਮੈਂ ਅੱਜ ਤੋਂ ਬਾਅਦ ਤੂੰ ਉੱਧਰ ਨੂੰ ਤੂੰ ਬਿਲਕੁਲ ਘਰੇਲੂ ਮੇਰਾ ਪੁੱਤਰ ਚਲੋ ਜੀ ਹੁਣ ਇਹਦੇ ਜਹੇਜ ਦਾ ਵੀ ਇੰਤਜ਼ਾਮ ਕਰੋ ਉਹ ਮੇਰਾ ਗਾਲ ਵਾਲਾ ਤੇ ਤੂੰ ਮੇਰਾ ਸੋਹਰਾ ਤੇ ਮੇਰਾ ਇਹ ਜੀ ਹੋ ਜਿਹਾ ਵੀ ਗਾਲ ਹੈ ਭਾਵੇਂ ਇਹਦੀ ਕੱਦਾ ਨਹੀਂ ਕੁਝ ਨਹੀਂ ਹੁਣ ਮੇਰੀ ਸਾਰੀ ਜ਼ਿੰਦਗੀ ਤੁਹਾਡੇ ਨਾਲ ਆ ਜੇ ਮੈਂ ਤੁਹਾਡੇ ਨਾਲ ਕੋਲੋਂ ਹੀ ਵਗ ਜਾਵਾਂ ਨਾ ਤੇ ਮੈਂ ਕਿਸੇ ਦੇ ਗਾਲ ਕਦੀ ਨਹੀਂ ਵੱਸ ਸਕਦੀ ਹੁਣ ਜੋ ਵੀ ਹੈ ਅਸੀਂ ਮੀਆਂ ਬੀਵੀ ਰਲ ਕੇ ਕੰਮ ਕਰ ਸਾਂ ਤੇ ਆਪਣੇ ਗਾਲ ਚਲਾ ਠੀਕ ਹੈ ਮੇਰੇ ਪੁੱਤ ਇੰਦਾ ਵਾਸਤੇ ਮੈਂ ਇੱਥੇ ਰਹਾ ਸੀ ਠੀਕ ਹੈ ਮੈਂ ਹੁਣ ਜਾ ਕੇ ਕੁੰਨੀ ਪਕਾ ਲਵਾਂ ਤੇ ਤੁਸੀਂ ਭਵੋ ਹੁਣ ਤੱਕ ਸਾਂ ਕੋਈ ਪਿਆਰ ਬਾਤ ਮੇਰੇ ਪੁੱਤ ਮੇਰੀ ਗਾਲ ਸੁਣ ਮੇਰੀ ਗੱਲ ਸੁਣ ਤੂੰ ਮੇਰੇ ਆਈ ਜਿਵੇਂ ਸੱਚੀ ਦੀ ਭਾਵੇਂ ਤੂੰ ਦਿਲ ਕੇ ਆਈ ਹੈ ਨਾ ਓਏ ਆਲਿਆ